अस्सलाम वालेकुम रहमतुल्लाह। उम्मीद है सारे ठीक होंगे। तो अज एक और व्लॉग के साथ हाजिर हुए हैं क्योंकि अज बारिश का मौसम है। मौसम काफ़ी ज़्यादा खुशगवार है, मज़ेदार है। इस वास्ते सारे सलाह की है कि चलो जी अज कोई प्रोग्राम बनाने नाल साढ़े ने बिल्ले कुक साहब जो कि कमाल की कुकिंग करते हैं नाल ने। आपका नाम क्या है? शबाज लोटा। शबाज, अच्छा अच्छा अच्छा। शबाज भाई नाल अमजा भाई जो कि नाल बिल्ले रहते नाल हाथ पवाते तो थोड़ा मैं बहाना अच्छ कि बारिश हुई है साढ़े इतने पानी खलोते हैं बहुत ज़्यादा वो भी मैं थोड़ा दिखा सर। देखो साढ़े सुबह के टाइम तो ज़्यादा सी हूँ जोड़ा पानी रुक गया नहीं तो अस पूरी तो उत्तू तिर पानी जा रहा है सारा ना ए उत्तू पानी जा रहा है लेकिन हूँ जोड़ा पानी रुक गया क्योंकि काफ़ी टाइम हो गया। अगे भी सारा देखो ना वो सामने स्कूल है स्कूल सारा पानी देना ना फुल हो गया है। यह देखो सारे किरे पानी खलोते हैं इस साइड से भी इधर भी सारा पानी खलोते हैं यह तुम देख सकते हो। मौसम के बीच इंजॉय करना फर्ज है लाजमी है। इस वास्ते अं सोचा कि चलो जी थोड़ा जहा इंजॉय हो जाए तो सारे प्रोग्राम बनाया स्पैशल ना ईद के बकरे का गोश्त निकलवा के रखा सी कुछ एक निकलवाया सी बारबेक्यू वास्ते तो कुछ हांडी वगैरह वास्ते लेकिन बारबेक्यू वाला सिस्टम नहीं होया क्योंकि वो मुर्गे तो बनते हैं सही असी ट्राई किया कल भी तो लेकिन नहीं काम होया। इस वास्ते फिर सारे सोचा कि अज फिर दोबारा तो कढ़ाई बनाई जाए। कल बिल्ले ने कढ़ाई बनाई बड़े कमाल की बशर पुत्र मज़ा ही आ गया है। कल उस तरह की करे कल फिर हो ना तो फिर मज़ा है। तो साढ़े नाल साढ़े पिंड एक होर जाने माने बड़े व्डे बलागर अं नवे नवे बलागर है। देखो जी उस्मान भाई जो कि नवे नवे बलागर ने इन्होंने भी स्टार्ट किए हैं माशाल्लाह। चलो अच्छी गल है अल्लाह पाक कामयाब करे ने। नाल सुलेमान भाई जो कि बिल्ले रां दे छोटे ब्रदर ने साडे भी छोटे ब्रदर ने। ठीक ठाक हो? हाँ बड़ा आराम इधर फिरते हो एक तो यार नहीं सफर करते असल जो ब्लागर हूँ बन गए ना हूँ असं पुछ भी नहीं ना भाई रन सकते कि किधर तुम फिर टुर रहे हो। हूँ तो फिरना बंद है हूँ तो फर्ज है ना हूँ तुम फिर टुरा करो पा जी हूँ थोड़ी उम्र है जवान हो गए छोरे छोरे जवान हो गए ना फिर हूँ फिरना टुरना तो बंद है। ला के सारे उधर टुर गए हूँ मैं नहीं उन्होंने जा रहा एवं मैं उतरिया हूँ पैदल जाना पवेगा लेकिन नाल कासम भाई मिल गए हैं जो बस अति ला दे अति ला दे अति ला दे मेहरबानी शुक्रिया। नाल मस्जिद भी है जिधर जा रहे हैं तो चलो नाल नमाज पढ़ने वास्ते भी तो आना से चलो नमाज भी पढ़ लवेंगे हूँ जाके वेखने कहते सलाह जी बन गई है। शुएब भाई नूं कॉल करन लगे पिछे अजान हो रही है इस वास्ते ज़्यादा गल्लां ते नहीं करन गा। बिला भाजी होरी हमजा भाई शबाज भाई शुएब भाई जिहड़ा कि इत्थे प्रोग्राम बनाया सी सारियां कि इत्थे चलो प्रोग्राम करने आ मन गए ने चलो शुक्र चलो तित्तर होवो वेखे हाथ च मसाला दही शही फड़े आने सिलेंडरी हूँ सही करवा के लिया सिलेंडरी का भी जुगाड़ ही सिलेंडरी का जोड़ा जुगाड़ ही किया क्योंकि सिलेंडरी का उतला चूल्हा जोड़ा वो सिलेंडरी तो है ही पे लेकिन चूल्हा नहीं है पाया चूल्हा बिलेर के कोल पे असी चूल्हे का जुगाड़ ही किया जुगाड़ इस तरह किया कि चूल्हा खराब से जाके चेक करवाया उन्होंने कि सही करके दौ क्योंकि कल भी सलाह बनाए कल जिसमें बना लगे सेक नहीं है लग रहा तो उस वजह तो फिर असी हमजारा के घर ही बनाया तो वो तो बाद फिर सलाह असी सोचा कि पहले सही करवा सही करा गए तो कहें चूल्हा जोड़ा ना बिल्कुल खराब हो गया नवा ही लैना असी उन्होंने कहा तू सू जुगाड़ ला के दे पुराना दे दे तो जो साड़ी अज की रात निकल जाए सानू अगों चाहिए नहीं है कि असी लेकिन अगों चाहिए आए हम जुगाड़ लाए हम वेखो बिल्ले ना भाजी होना कोई पता नहीं वापस कर देने कि नहीं हो सकता पैसे दे आवन उन्होंने वापसी वाली कहानी कोई नहीं तो हूँ नमाज पढ़ी पहला नमाज का टाइम है नमाज पढ़ी वो तो बाद आने टाइम ना ही अज यार प्रोग्राम अगले दिन भी एक बज गया से लेट हो गए तो इस वास्ते टाइम ना ही इंशाल्लाह स्टार्ट करने फिर तुम सारा कुछ दिखाई तो हूँ जोड़ा नेरा पै गया ना उस वजह तू रिजल्ट जोड़ा वो सही नहीं रहा तो हूँ जाके उस्मान ब्रांड को फोन लैने आईफोन लैने मैं लव दे छड़े आईफोन यूजर है ना भाई ब्रांड ब्रांड तो वो लैंना आईफोन क्योंकि वह नाइट का रिजल्ट अच्छा है वो कोई जाग लैंना नाले शबाज भाई तुम मोटरसाइकिल वा के तो मैं चलो चेंज कर ला ठीक है तो फिर इंशाल्लाह ना मिल लें उस्मान भाई तो वेट कर उस्मान भाई नमाज पढ़ के आ गए ओए उस्मान है यार इधर आना गल उस्मान भाई को फोन लेने क्योंकि मेरे वाले रिजल्ट नहीं अच्छा अपना फोन तो दे यार इन्हें गल ब्रांड है असल ब्रांड है ना असल नवे ब्लागर ने यून हो गया ब्लाग कंप्लीट माशाल्लाह वो अपलोड माशाल्लाह जी अल्लाह पाक कामयाब करे भाई नू। चलो चैनल सब्सक्राइब नहीं किया सब्सक्राइब कर दो शुक्रिया।
ਆ ਗਏ ਨੇ ਫਿਜ਼ਾਨ ਭਾਈ ਜਿਹੜੇ ਨੇ ਉਹ ਚਲੇ ਗਏ ਸੀ ਬਾਜ਼ਾਰ ਤੇ ਉਹ ਤਾਂ ਵਾਸਤੇ ਲੇਟ ਹੋ ਗਿਆ ਥੋੜੇ ਜਿਹੇ ਲੇਕਿਨ ਠੀਕ ਹੈ ਜੀ ਕੋਈ ਨਹੀਂ ਹੁਣ ਅਜੇ ਰੋਟੀਆਂ ਦਾ ਇੰਤਜ਼ਾਮ ਕਰਨਾ ਰੋਟੀਆਂ ਦਾ ਇੰਤਜ਼ਾਮ ਜਿਹੜਾ ਸ਼ਬਾਜ਼ ਭਾਈ ਕਰਨਗੇ ਦੇਖਿਆ ਨਾਲ ਸ਼ਬਾਜ਼ ਭਾਈ ਤੇ ਫਿਜ਼ਾਨ ਭਾਈ ਜਿਹੜੇ ਨੇ ਉਹ ਲਾਈਟਮੈਨ ਬਣੇ ਨੇ ਇਸ ਟਾਈਮ ਉਹ ਵੀ ਦਿਖਾਉਂਦੇ ਆ ਵੇਖਿਆ ਅੱਗੇ ਅੱਗੇ ਲਾਈਟਮੈਨ ਬਣੇ ਕਿਉਂਕਿ ਹਨੇਰਾ ਨਾ ਹੁਣ ਹਨੇਰੇ ਦੇ ਵਿੱਚ ਫਿਰ ਲਾਈਟ ਦਾ ਤਾਂ ਕੋਈ ਕਰਨਾ ਨਾ ਇਸ ਵਾਸਤੇ ਅਨੰਤ ਦੀ ਬਹੁਤ ਮਿਹਰਬਾਨੀ ਹੈ ਕਾਫੀ ਜ਼ਿਆਦਾ ਕੰਪਰੋਮਾਈਜ਼ ਕਰਦੇ ਨੇ ਕਿ ਜਿਹੜੀ ਵੀ ਗੱਲ ਕਮਾ ਮੰਨ ਜਾਂਦੇ ਨੇ ਇਹਨਾਂ ਦੀ ਮਿਹਰਬਾਨੀ ਹੈ ਉਹ ਸ਼ੁਐਬ ਭਾਈ ਵੀ ਆ ਰਹੇ ਮੇਨ ਲੀਡਰ ਨੇ ਜਿਨ੍ਹਾਂ ਦੇ ਬਦੌਲਤ ਸਾਰਾ ਕੰਮ ਸਰ ਅੰਜਾਮ ਹੋ ਰਿਹਾ ਤੇ ਹੁਣ ਉੱਧਰ ਜਾ ਰਹੇ ਹਾਂ ਉੱਥੋਂ ਹੀ ਮੈਂ ਸੁਭਾਸ ਭਾਈ ਜਾਵਾਂਗੇ ਰੋਟੀਆਂ ਲੈਣ ਰੋਟੀਆਂ ਲੱਭਣੀਆਂ ਕਿੱਥੋਂ ਚੀਸਾ ਕੜੀਆਂ ਲੱਭਣੀਆਂ ਦਰੀਆਂ ਮਿਲ ਜਾਣਗੀਆਂ ਤੇ ਇਹ ਜੇ ਸਾਡੇ ਸ਼ੁਐਬ ਭਾਈ ਇੱਧਰ ਆਓ ਸ਼ੁਐਬ ਭਾਈ ਇੱਧਰ ਆਏ ਆਪ ਇਹ ਹਮਾਰੇ ਸ਼ੁਐਬ ਭਾਈ ਇਨਕੋ ਸ਼ੁਐਬ ਲੋਂਡ ਸਾਹਿਬ ਜੋ ਕਿ ਮੁਹੰਮਦ ਆਬਾਦ ਕੀ ਜਾਨੀ ਮਨੀ ਹਸਤੀ ਹੈ ਸਲਾਮ ਆਖੋ ਨਾ ਸਾਰੇ ਤੁਹਾਡੇ ਸਲਾਮ ਦੇ ਮੁੰਤਜ਼ਰ ਨੇ ਫੈਨ ਦੇਖਦੇ ਨੇ ਤੁਹਾਡਾ ਸਲਾਮ ਸਾਰਿਆਂ ਨੂੰ ਹਾਂ ਹਾਂ ਓ ਬਿਸਮਿਲ੍ਲਾ ਚੱਲ ਫੈਨ ਦੇਖ ਰਹੇ ਨੇ ਇੱਥੇ ਲੱਗਿਆ ਤਾਲਾ ਤੇ ਤਾਲਾ ਹੁਣ ਅਸੀਂ ਖੋਲਾਂਗੇ ਕਿਉਂਕਿ ਸ਼ੁਐਬ ਭਾਈ ਕਹਿੰਦੇ ਨੇ ਤੁਸੀਂ ਜਾ ਕੇ ਨਾ ਲਾਕ ਖੋਲੋ ਤੇ ਅਸੀਂ ਵੀ ਆ ਜਾਂਦੇ ਹਾਂ ਖੋਲ ਜਾ ਚਾਬੀ ਜੇ ਤੇ ਲੱਗ ਗਈ ਤੇ ਚਲੋ ਜੀ ਕਿਚਨ ਦਾ ਤਾਲਾ ਖੁੱਲ ਗਿਆ ਅੱਗੇ ਹਨੇਰਾ ਹੀ ਹੈ ਚਲੋ ਚਾਬੀ ਕੱਢ ਲਈਏ ਵਿੱਚੋਂ ਇੱਥੇ ਅੰਧੇਰਾ ਬਹੁਤ ਜ਼ਿਆਦਾ ਅਤੇ ਅੱਧਾ ਹੀ ਮੂੰਹ ਨਜ਼ਰ ਆ ਰਿਹਾ ਬਾਕੀ ਸ਼ਬਾਜ਼ ਭਾਈ ਨਜ਼ਰ ਆ ਰਹੇ ਨੇ ਅਤੇ ਕਰੋਲਾ ਕਿਚਨ ਦੇ ਵਿੱਚ ਅਸੀਂ ਕਰੋਲਾ ਵੀ ਖਿਲਵਾਈਏ ਦੇਖਿਆ ਤੁਸੀਂ ਦੇਖ ਸਕਦੇ ਐਡਾ ਵੱਡਾ ਕਿਚਨ ਹੈ ਸਾਡਾ ਅੰਦਰ ਅਸਲ 'ਚ ਨਾ ਮਕਾਨ ਦਾ ਕੰਮ ਸ਼ੁਰੂ ਹੋਇਆ ਅਤੇ ਐ ਤਾਂ ਪਾਣੀ ਵੀ ਚੋਰ ਹੈ ਤੇ ਲੇਕਿਨ ਹੁਣ ਨਿਜ਼ਾਮ ਕਰਨਾ ਕਿਤੇ ਲਾਈਟਿੰਗ ਕਿੱਥੇ ਆ ਦੀ ਲਾਈਟਾਂ ਕਿੱਥੋਂ ਆਨ ਹੋਣੀਆਂ ਨੇ ਅੱਛਾ ਲਾਈਟਾਂ ਆਨ ਕਿੱਥੋਂ ਹੋਣੀਆਂ ਨੇ ਵਾਇਰਿੰਗ ਹੋ ਗਈ ਭਾਈ ਨਾ ਕਿੱਦੀ ਤੇ ਨਹੀਂ ਤਾਂ ਹੁਣ ਇੱਥੇ ਹਨੇਰੇ ਬਹਿ ਰਹੇ ਹੋਣਗੇ ਤੇ ਮੋਬਾਈਲ ਉਹ ਇੱਥੇ ਤਾਂ ਪਾਣੀ ਚੋਰ ਹੈ ਨਾ ਮੋਬਾਈਲ ਮਾਈਕ 'ਚ ਡਿੱਗ ਪਵੇ ਚਲੋ ਕੋ ਨਹੀਂ ਯਾਰ ਚਲਾ ਅੱਗੂ ਦੇਖਦੇ ਹਾਂ ਅੱਗੇ ਅੱਗੇ ਸਾਰੇ ਆ ਲੈਣਾ ਫਿਰ ਅਗਲਾ ਨਿਜ਼ਾਮ ਵੇਖਦੇ ਹਾਂ ਕਿ ਕੀ ਕਰਨਾ ਨੇ ਕੀ ਕਹਿੰਦੇ ਨੇ ਫਿਰ ਜਿਸ ਤਰ੍ਹਾਂ ਕਮੈਂਟ ਜਿਸ ਤਰ੍ਹਾਂ ਕਰ ਲਵਾਂਗੇ ਅਸੀਂ ਵੀ ਹੁਣ ਨਾ ਪਹਿਲਾਂ ਯਕੀਨ ਕਰੋ ਇੱਕ ਜ਼ਰਾ ਨਹੀਂ ਸੀ ਪਤਾ ਹੁੰਦਾ ਰਹਿ ਰਹਿ ਕੇ ਸਾਨੂੰ ਵੀ ਜਾਂਚ ਆ ਗਈ ਸਾਰੀ ਕੁਕਿੰਗ ਦੀ ਹੁਣ ਦੇਖੋ ਨਾ ਸ਼ਬਾਜ਼ ਭਾਈ ਨੇ ਜੇਬ 'ਚ ਥੋਮ ਪਾਏ ਆ ਕਿਆ ਕਹਿੰਦੇ ਨੇ ਜਨਾਬ ਐਂਡ ਕਰ ਗਏ ਉਹ ਉਹਨੇ ਅਦਰਕ ਕੱਟ ਕੇ ਅੱਛਾ ਅੱਛਾ ਅਦਰਕ ਧਨੀਆ ਅਤੇ ਨਾਲ ਮਿਰਚਾਂ ਸ਼ਿਰਚਾਂ ਸਭ ਕੁਝ ਕੱਟਣਾ ਹੋਵੇਗਾ ਟਮਾਟਰ ਅਤੇ ਉਹ ਪਰਾਂ ਦਹੀਂ ਪਏ ਹੈ ਦਹੀਂ ਨਾਲ ਰਜ਼ਾਇਕਾ ਜਿਹੜਾ ਉਹ ਬਿਹਤਰੀਨ ਹੋ ਜਾਂਦਾ ਕਿਉਂ ਬਿਲਾਈ ਗੁਜਰ ਸਾਹਿਬ ਹੁਣ ਤਾਂ ਸਾਨੂੰ ਵੀ ਸਮਝ ਆਇਆ ਕਿ ਕਿਹੜੀ ਸ਼ਹਿਰ ਵਿੱਚ ਹੋਵੇ ਤਾਂ ਜ਼ਾਇਕਾ ਵੱਧ ਹੈ ਯਕੀਨ ਕਰੋ ਜਦੋਂ ਬਿੱਲੇ ਹਰੀ ਬਾਹਰ ਹੁੰਦੇ ਸੀ ਨਾ ਇੱਕ ਜ਼ਰਾ ਨਹੀਂ ਸੀ ਪਤਾ ਹੁੰਦਾ ਕਿ ਪਹਿਲਾਂ ਹਾਂਡੀ ਵਗੈਰਾ ਦਾ ਕੋਈ ਨਹੀਂ ਸੀ ਇਲਮ ਹੁੰਦਾ ਇਹਨਾਂ ਦੇ ਨਾਲ ਰਹਿ ਕੇ ਜਿਸ਼ਮ ਤਿੰਨ ਚਾਰ ਦਫ਼ਾ ਬਣਾਈਏ ਨਾ ਤਾਂ ਸਭ ਕੁਝ ਪਤਾ ਲੱਗ ਗਿਆ ਹੁਣ ਅਤੇ ਹੁਣ ਤਾਂ ਇਹ ਵੀ ਪਤਾ ਕਿ ਹਾਂਡੀ ਬਣਾਉਣੀ ਕਿਸ ਤਰ੍ਹਾਂ ਹੈ ਦੂਸਰਾ ਇਹਦੇ ਵਿੱਚ ਕੀ ਕੀ ਚੀਜ਼ਾਂ ਪਾਈ ਦੀਆਂ ਨੇ ਕਿੰਨੀਆਂ ਕਿੰਨੀਆਂ ਮਿਕਦਾਰ 'ਚ ਪਾਈ ਦੀਆਂ ਨੇ ਉਹ ਵੀ ਸਾਰਾ ਕੁਝ ਪਤਾ ਹੈ ਅਤੇ ਜਿਹੜੀ ਕੱਲ੍ਹ ਹਾਂਡੀ ਬਣਾਈ ਸੀ ਨਾ ਕੱਲ੍ਹ ਕਿਉਂ ਸ਼ਬਾਜ਼ ਭਾਈ ਮਜ਼ਾ ਆਇਆ ਨਾ ਕੱਲ੍ਹ ਮਜ਼ਾ ਆ ਗਿਆ ਯਕੀਨ ਕਰੋ ਕੱਲ੍ਹ ਬੜੇ ਮਜ਼ੇ ਦੀ ਬਣਾਈ ਨੇ ਅੱਜ ਤੁਹਾਨੂੰ ਦਿਖਾਉਂਦੇ ਹਾਂ ਸਾਰਾ ਮੁਕੰਮਲ ਇਨਸ਼ਾਅੱਲਾ ਇਹ ਤਾਂ ਬੜਾ ਲੰਮਾ ਚੁੜਾ ਕੰਮ ਹੀ ਇਹ ਸਾਰਿਆਂ ਯਾਰ ਹੁੰਦੇ ਨੇ ਮੈਂ ਸ਼ਬਾਜ਼ ਭਾਈ ਅਤੇ ਬਿੱਲੇ ਭਾਅ ਜੀ ਹੋਰੀ ਨੇ ਇਹ ਇੱਥੇ ਇਹ ਬਾਕੀ ਸਾਰਿਆਂ ਆਉਂਦਾ ਹੈ ਅਤੇ ਉਹ ਆਉਂਦੇ ਨੇ ਫਿਰ ਮਜ਼ੀਦ ਇਨਸ਼ਾਅੱਲਾ ਹੁਣ ਹੈ ਸਾਰਾ ਕੁਝ ਕੱਟ ਲਈਏ ਕੱਟਣ ਤੋਂ ਬਾਅਦ ਫਿਰ ਇਨਸ਼ਾਅੱਲਾ ਤੁਹਾਨੂੰ ਦਿਖਾਉਂਦੇ ਹਾਂ ਜੀ ਕਾਰੀਗਰੀ ਪਹਿਲਾਂ ਹੀ ਵਹਾ ਦਿੱਤੀ ਹੈ ਪਤਾ ਕੀ ਹੋਇਆ ਸੀਨ ਇਸ ਤਰ੍ਹਾਂ ਹੋਇਆ ਕਿ ਸ਼ੁਐਬ ਭਾਈਆਂ ਦਾ ਚਿੰਨ੍ਹ ਘਿਓ ਲੈ ਕੇ ਆਏ ਨੇ ਅਤੇ ਮੈਨੂੰ ਲੱਗਿਆ ਪਾਣੀ ਕੁਛ ਜਗ੍ਹਾ ਚੇਂਜ ਕੀਤੀ ਨਾ ਅਤੇ ਰਾਸਤੇ ਦੇ ਵਿੱਚ ਨਾ ਇੰਨਾ ਨਹੀਂ ਮੈਨੂੰ ਦੱਸਿਆ ਘਿਓ ਹੋਏ ਮੈਂ ਸਮਝਿਆ ਪਾਣੀ ਤਾਂ ਐਵੇਂ ਗਲਾਸ ਚੁੱਕੇ ਮੈਂ ਰੋਡ ਜੁੜਿਆ ਸਾਰਾ ਅਤੇ ਐਵੇਂ ਕੁਝ ਥੋੜ੍ਹਾ ਜਿਹਾ ਰਹਿ ਗਿਆ ਅਤੇ ਆਉਂਦੇ ਨੂੰ ਹੁਣ ਦੱਸਿਆ ਨਹੀਂ ਮੈਨੂੰ ਕਹਿੰਦੇ ਘਿਓ ਆ ਹੁਣ ਸਾਰੇ ਵੇਖੋ ਨਾ ਵਿਚਾਰੇ ਪਰੇਸ਼ਾਨ ਹੋਏ ਹੈਰੀ ਹੋਰ ਲੈਣ ਦੇ ਕੋਈ ਨਹੀਂ ਮਸਲਾ ਲੈ ਆਓ ਯਾਰ ਬੜਾ ਸਿਸ਼ਮ ਵੀ ਹੋ ਗਿਆ ਮਿਰਚਾਂ ਮੈਂ ਕੱਟੀਆਂ ਨੇ ਉਧਰੋਂ ਐ ਟਮਾਟਰ ਵੀ ਮੈਂ ਕੱਟੇ ਨੇ ਪਿਆਜ਼ ਵੀ ਮੈਂ ਕੱਟੇ ਨੇ ਥੋਮ ਵੀ ਮੈਂ ਕੀਤਾ ਅਤੇ ਇਹ ਨਾ ਸਾਰੇ ਵਿਹਲੇ ਬੈਠੇ ਨੇ ਸਾਰੇ ਅਤੇ ਇਹ ਹੁਣ ਗੋਸ਼ਤ ਵੀ ਸਾਫ਼ ਹੋ ਗਿਆ ਗੋਸ਼ਤ ਅਸੀਂ ਸਾਫ਼ ਕਰ ਲਿਆ ਮਿਰਚਾਂ ਕੱਟਣ ਦੀ ਵਜ੍ਹਾ ਤੋਂ ਮੇਰੇ ਹੱਥਾਂ 'ਚ ਵੀ ਜਿਹੜੇ ਨੇ ਉਹ ਸੜ ਰਹੇ ਨੇ
बहुत ज्यादा पसंद है टेस्ट काफी ज्यादा छापर फड़ो जी मसाला सुटने की सुटने गलास हो भी आयल नजर आ रहा है मैं थले रोल आया बाकी हूँ इन उत्ते रखने झट थोड़ा जहा क्योंकि इन्हें अजे टाइम लेना है 15 to 20 minutes अच्छा है सारी सेटा है जी सर सिर्फ नमक हल्दी तो नाल दड़फड़ ही चाहिए दड़फड़ थोड़ी जी रैके दे अच्छा फजान भाई है किने गिलास पानी पाना है 3 गिलास पानी पाना ज्यादा नहीं ज्यादा नहीं अच्छा किने चिर रखोगे हूँ उत्ते मुर्गी का तो मैं पता मुर्गी का पता 15 मिनट रख के ते चलो 3 गिलास होने गया 3.5 गोश्त बकरे का ना अच्छा 4 गिलास हो गए चल अच्छा माशा जिन्ना फ्रिज खाना है इन्हें हजम नहीं होना शबाज भाई रोटियां लेके आ गए ने क्योंकि इतने ना बंदे थोड़े सी काम काफी ज्यादा से उस वजह तो शबाज भाई ने कहा कि तुम जाके लै आओ तो शबाज भाई खुद ही चले गए ने जाके उतो रोटियां शोटियां लै दियां ने तो वह रख दियां ने ताकि ठंडियां ना हो जाए कल भी इसे तरह ही होया कि रोटियां लै दियां सन तो हूँ रख दिता तकरीबन 10-15 मिनट वेट करना फिर उन्होंने करके तो फिर अजय काफ़ी ज्यादा काम है नहीं थोड़ा जहा तकरीबन अद्धे एक घंटे का काम है अद्धे घंटे बाद भूख भी हूँ काफ़ी ज़्यादा लगी क्योंकि अज नाश्ता मैं किस टाइम किया तो याद ही आ किया सच मैं याद आ गया मैं दो पराठे की बनाते हैं मैदा उंज भी नहीं मेरा काम करता तो खाण होंगी कक्ष शह नहीं है बस टेस्ट ही करना है 3 पराठे नॉर्मल जी कोई छावा दो तीन इंसान जी खा ली मैदा नहीं कम करते नहीं तो चलो बाकी इंशाल्लाह अद्धे घंटे का काम है ते साडे कुक साहब जिहड़े ने बिजी ने काम लगे बिजी ने काफी ज्यादा काम लगे ने दूसरे पिछे सारे मूवी ला के बैठ रहे ने जिन्हां नूं के हजम नहीं होना चलो हुण वेट करदे आ फिर उहदा गलन दा गलन गल के ते फिर तुहानूं वहाने जिस टाइम तैयार हुंदी है दूसरा तैयार करदे आ वहांगे जिस टाइम कुकर तों गल जांदा है ना ते गलन तों बाद जिस टाइम कढ़ाई च पाउंदे आ फिर तुहानूं दिखांदे आ लो जी कुकर उत्ते रख दित्ता हुण 10 तों 15 मिनट वेट करना पैणा थोड़ा जिहा पिछे करके रखो ना शबाज भाई ਕਿਸਾਨ ਭਾਈ ਉਧਰ ਗਏ ਨੇ ਜ਼ਰਾ ਕੰਮ ਥੋੜ੍ਹਾ ਜਿਹਾ ਹੋਰ ਇੱਧਰ ਸਾਈਡ 'ਤੇ ਕਰ ਲੈਵਲ 'ਚ ਹੋ ਜਾਏਗਾ ਨਾ ਹਾਂ ਠੀਕ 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 ਜ਼ਬਰਦਸਤ ਅਤੇ ਇਹ ਚੁੱਲ੍ਹਾ ਜਿਹੜਾ ਲੈ ਕੇ ਆਏ ਸੀ ਅਸੀਂ ਤੁਹਾਨੂੰ ਦੱਸਿਆ ਨਾ ਮੈਂ ਅੱਗੇ ਸਾਡਾ ਕੁੱਕਰ ਸਹੀ ਨਹੀਂ ਸੀ ਹੈ ਅਤੇ ਟਾਈਮ ਕਾਫੀ ਜ਼ਿਆਦਾ ਲੱਗ ਗਿਆ ਅੱਗੇ 2 ਦਫ਼ਾ ਲੀਕ ਹੋ ਗਿਆ ਇੱਕ ਦਫ਼ਾ ਲੀਕ ਹੋ ਰਿਹਾ ਸੀ ਫਿਰ ਖੋਲ੍ਹ ਕੇ ਅਤੇ ਰਬੜ ਚੇਂਜ ਕੀਤੀ ਅਤੇ ਫਿਰ ਟਰਾਈ ਕੀਤਾ ਤਾਂ ਉੱਥੇ ਟਾਈਮ ਜ਼ਿਆਦਾ ਲੱਗ ਗਿਆ ਯਹਿਨੀ ਪੀ ਕੇ ਹਸ਼ਬੋ ਇਹਦੀ ਇੰਨੀ ਕੁ ਪਿਆਰੀ ਆ ਰਹੀ ਨਾ ਸਮੈਲ ਜਿਹੜੀ ਇਹਦੀ ਹਸ਼ਬੋ ਬੜੀ ਜ਼ਾਇਕੇਦਾਰ ਜੀ ਆ ਰਹੀ ਹੈ ਨਾ ਅਤੇ ਵੈਸੇ ਭੁੱਖ ਹੁਣ ਸ਼ਦੀਦ ਐਂਡ 'ਤੇ ਪਹੁੰਚੀ ਹੈ ਹੁਣ ਇੰਨੀ ਕੁ ਸ਼ਦੀਦ ਜ਼ਿਆਦਾ ਲੱਗੀ ਮੈਂ ਦੇ ਸਕਦੇ ਤੁਸੀਂ ਮਸ਼ਾਲਾ ਬੜੇ ਕਮਾਲ ਦਾ ਲੱਗ ਰਿਹਾ ਅਤੇ ਮੈਂ ਬਿਲਿਆਂ ਨਾ ਕਿਹਾ ਥੋੜ੍ਹੀ ਜਿਹੀ ਯਹਿਨੀ ਦਿਓ ਹਾਂ ਪਹਿਲਾਂ ਚੈੱਕ ਕਰੀ ਜ਼ਰਾ ਟਮਾਟਰ ਮੂੰਹ ਦੇ ਵਿੱਚ ਨਹੀਂ ਪਾਉਣੇ ਕਿਉਂ ਬਿਲਾ ਜੀ ਅੱਛਾ ਅੱਛਾ ਹੁਣ ਟਾਈਮ ਕਾਫੀ ਜ਼ਿਆਦਾ ਲੱਗ ਰਿਹਾ ਕਿਉਂਕਿ ਗੋਸ਼ਤ ਕੁੱਕਰ ਜਿਹੜਾ ਸਾਡਾ ਸਹੀ ਨਹੀਂ ਤੁਹਾਨੂੰ ਅੱਗੇ ਦੱਸਿਆ ਮੈਂ ਕੁੱਕਰ ਦੀ ਵਜ੍ਹਾ ਤੋਂ ਅਤੇ ਸਾਰਿਆਂ ਨੂੰ ਭੁੱਖ ਹੁਣ ਕਾਫੀ ਜ਼ਿਆਦਾ ਲੱਗੀ ਹੈ ਮੈਨੂੰ ਖੁਦ ਬਹੁਤ ਜ਼ਿਆਦਾ ਲੱਗੀ ਹੈ ਕਿਉਂਕਿ ਸੁਬਹਾ ਦਾ ਨਾਸ਼ਤਾ ਹੀ ਕੀਤੇ ਆ ਪਰਤ ਕੇ ਕੁਝ ਨਹੀਂ ਖਾਧਾ ਹੈ ਵੀ ਅਤੇ ਅਸੀਂ ਤਾਂ ਕਿਹਾ ਚਲੋ ਟਾਈਮ ਨਾਲ ਹੋ ਜਾਏਗਾ ਲੇਕਿਨ ਕੁੱਕਰ ਦੀ ਵਜ੍ਹਾ ਤੋਂ ਤਕਰੀਬਨ ਘੰਟਾ ਪੂਰਾ ਲੇਟ ਹੋ ਗਏ ਹਾਂ ਟਾਈਮ ਸ਼ਬਾਜ਼ ਭਾਈ ਕਿਉਂ ਹੋ ਗਿਆ ਟਾਈਮ ਦੇਖੋ 12 ਦਾ ਟਾਈਮ ਹੋ ਗਿਆ ਅਤੇ ਤਕਰੀਬਨ ਅਸੀਂ 9 ਵਜੇ ਨਾਲ ਸਟਾਰਟ ਕੀਤਾ ਸੀ ਅਤੇ ਦੇਖੋ ਕਿੰਨਾ ਟਾਈਮ ਸਾਨੂੰ ਲੱਗ ਗਿਆ ਲੇਕਿਨ ਹੁਣ ਅੱਧੇ ਘੰਟੇ ਦਾ ਕੰਮ ਹੀ ਰਹਿ ਗਿਆ ਫਿਰ ਇਨਸ਼ਾਅੱਲਾ ਪੇਟ ਪੂਜਾ ਅਤੇ ਫਿਰ ਕੰਮ ਦੂਜਾ ਨਹੀਂ ਫਿਰ ਜਾ ਕੇ ਨੀਂਦ ਪੂਰੀ ਕਰਨੀ ਚਾਹੀਦੀ ਸੀ ਅੱਜ ਮੌਸਮ ਜਿਹੜਾ ਫਿਰ ਬਾਰਿਸ਼ ਦਾ ਸੀਨ ਹੈ ਬਾਰਿਸ਼ ਹੋ ਸਕਦਾ ਆ ਜਾਵੇ ਇਸ ਵਾਸਤੇ ਕੱਲ੍ਹ ਵੀ ਕਾਫੀ ਜ਼ਿਆਦਾ ਬਾਰਿਸ਼ ਹੋਈ ਕਿ ਤੁਹਾਨੂੰ ਮੈਂ ਪਾਣੀ ਵੀ ਦਿਖਾਇਆ ਜਿੰਨਾ ਪਿੰਡ ਸਾਡੇ ਖਲੋਤੇ ਆ ਇੰਨੀ ਕੁ ਬਾਰਿਸ਼ ਹੋਈ ਹੈ ਅਤੇ ਅੱਜ ਫਿਰ ਹੋ ਸਕਦਾ ਉਮੀਦ ਬਾਰਿਸ਼ ਆ ਜਾਵੇ
ਨਾ ਲਿਆ ਤੇ ਹਲਕੀ ਹਲਕੀ ਬਾਰਿਸ਼ ਹੋਣ ਲੱਗ ਗਈ ਹੁਣ ਮਾੜੀ ਮਾੜੀ ਲੱਗੀ ਲੇਕਿਨ ਸਾਡੀ ਸਲਾਹ ਹੈ ਕਿ ਅਗਰ ਜੇ ਤੇ ਥੋੜ੍ਹੀ ਦੇਰ ਤੱਕ ਨਾ ਆਏ ਮਤਲਬ ਤਿਆਰ ਹੋਣ ਤੱਕ ਜੇ ਬਾਰਿਸ਼ ਨਹੀਂ ਨਾ ਆਉਂਦੀ ਤੇ ਫਿਰ ਰਾਤੀ ਪ੍ਰੋਗਰਾਮ ਕਰ ਲਵਾਂਗੇ ਨਾ ਆਇਆ ਤਾਂ ਫਿਰ ਉੱਥੇ ਬੈਠਕ ਦੇ ਵਿੱਚ ਲੈ ਚੱਲਾਂਗੇ ਉੱਥੇ ਜਾ ਕੇ ਅਤੇ ਬੈਗ ਸਕੂਨ ਨਾਲ ਇੰਜੋਏ ਕਰਾਂਗੇ ਲੇਕਿਨ ਹੁਣ ਦੇਖੋ ਹਾਲਾਂਕਿ ਅਜੇ ਤਾਂ ਹਲਕੀ ਹਲਕੀ ਜਿਹੜੇ ਨਾ ਥੋੜ੍ਹੀ ਲੈ ਰਹੀ ਹੈ ਲੇਕਿਨ ਅਜੇ ਤੇਜ਼ ਨਹੀਂ ਹੋਈ ਆ ਕਾਫੀ ਦੇਰ ਦੀ ਇਸੇ ਤਰ੍ਹਾਂ ਲੱਗੀ ਹੈ ਜੇਕਰ ਜ਼ਿਆਦਾ ਤੇਜ਼ ਹੋ ਗਈ ਤਾਂ ਫਿਰ ਉੱਧਰ ਦਾ ਪ੍ਰੋਗਰਾਮ ਬਣਾ ਲਵਾਂਗੇ ਹੁਣ ਪਿਲੇਰਾਂ ਨੇ ਮਨਾ ਕਰ ਦਿੱਤਾ ਕਿ ਫੋਨ ਨਹੀਂ ਯੂਜ਼ ਕਰਨਾ ਲੇਕਿਨ ਮੈਂ ਤਾਂ ਕਰ ਸਕਦਾ ਨਾ ਕਿਉਂਕਿ ਮੈਂ ਵੀ ਬਣਾ ਜੀ ਕੰਮ ਵਾਸਤੇ ਅਤੇ ਬਾਕੀ ਸਾਰਿਆਂ ਦੇ ਫੋਨ ਕੋਲੇ ਕੋਲ ਨਹੀਂ ਹਨ ਉਹਦੇ ਕੋਲ ਸਾਰੇ ਮਸਤੀਆਂ ਲੱਗੇ ਨੇ ਕਰਨ ਸ਼ਬਾਲ ਨਾਲ ਵਿਚਾਰੇ ਨੂੰ ਸ਼ਬਾਲ ਨੂੰ ਕੁੱਟ ਰਹੇ ਨੇ ਸਾਰੇ ਹੀ ਬਿਰਿਆਨੀ ਬਣੀ ਸੀ ਬੜੀ ਸੋਹਣੀ ਲੇਕਿਨ ਅੱਜ ਪ੍ਰੋਗਰਾਮ ਇੰਨਾ ਬਣਾ ਲਿਆ ਤੇ ਮੈਂ ਕਿਹਾ ਚਲੋ ਯਕੀਨ ਕਰੋ ਜਿਸ ਮੈਂ ਘਰੋਂ ਨਿਕਲਿਆ ਉਸ ਟਾਈਮ ਤਿਆਰ ਹੋਈ ਪਈ ਤੇ ਮੈਨੂੰ ਕਹਿ ਰਹੇ ਖਾ ਲ ਮੈਂ ਹੁਣ ਮਾੜੀ ਗੱਲ ਲੈ ਯਾਰ ਮੈਂ ਨਹੀਂ ਮਾੜੀ ਗੱਲ ਹੁਣ ਇੱਧਰ ਪ੍ਰੋਗਰਾਮ ਬਣਿਆ ਤੇ ਹੁਣ ਚੱਲਦੇ ਹਾਂ ਤੇ ਇੱਥੇ ਹੁਣ ਟਾਈਮ ਕੀ ਹੋ ਗਿਆ ਜੇ ਟਾਈਮ ਹੈ ਤੇ ਸਾਢੇ ਬਾਰਾਂ ਹੋ ਗਏ ਨੇ ਪੌਣੇ ਇੱਕ ਚਲੋ ਜਿੰਨੇ ਵੀ ਹੋ ਗਏ ਨੇ ਹੈਰ ਹੀ ਹੁਣ ਫਿਰ ਸਬਰ ਦਾ ਫਲ ਕਹਿੰਦੇ ਨੇ ਮਿੱਠਾ ਤਾਂ ਵਾਕਈ ਮਿੱਠਾ ਹੈ ਹੁਣ ਟੇਸਟ ਕਰਕੇ ਤੁਹਾਨੂੰ ਦੱਸਦੇ ਮਨ ਭਾਈ ਥੋੜ੍ਹੇ ਜਿਹੇ ਲੇਟ ਹੋ ਗਏ ਸੀ ਹੁਣ ਪਹੁੰਚੇ ਨੇ ਅਤੇ ਚਲੋ ਸ਼ਰਫ ਹਾਸਲ ਹੋਇਆ ਉਹਨਾਂ ਨੂੰ ਬਿਲੇਰਾਂ ਦੇ ਆਪਣੇ ਛੋਟੇ ਭਾਈ ਦੀ ਹੱਥ ਦੀ ਹਾਂਡੀ ਖਾਣ ਦਾ ਕੈਸਾ ਹੈ ਜ਼ਰਾ ਰਿਵਿਊ ਦਿਓ ਨਾ ਕੈਸੀ ਹਾਂਡੀ ਬਿਹਤਰੀਨ ਕਮਾਲ ਦੀ ਹਾਂਡੀ ਬਣੀ ਨਾਜ਼ਰੀਨ ਕਦੀ ਨਾਜ਼ਰੀਨ ਨੂੰ ਮੌਕਾ ਲੱਭੇ ਨਾ ਤਾਂ ਤਸ਼ਰੀਫ ਲਿਆਵੇ ਆ ਕੇ ਚੈੱਕ ਕਰ ਲਿਓ ਲੇਕਿਨ ਮਾਲ ਜਿਹੜਾ ਵਾਧੂ ਬਣ ਗਿਆ ਸੀ ਲੇਕਿਨ ਚੰਗਾ ਹੈ ਲੁਕਮਾਨ ਭਾਈ ਆ ਗਏ ਲੇਕਿਨ ਫਿਰ ਵੀ ਬਚ ਗਿਆ ਚਲੋ ਯਾਰ ਬੋਤਲ ਦਿਓ ਮੈਨੂੰ ਯਾਰ ਬਾਹਰ ਵੀ ਤਾਂ ਸੱਜਦਾ ਚਲੋ ਠੀਕ ਹੋ ਗਿਆ ਖਾਣੇ ਖਾਣੇ ਖਾ ਲਿਆ ਅਤੇ ਮਛਲਾ ਬੜੀ ਮਜ਼ੇ ਦੀ ਕੜਾਹੀ ਬਣਾਈ ਪਹਿਲੇ ਨਾ ਬਿੱਲਾ ਭਾਜੀ ਹੋਣਾ ਅਤੇ ਕਾਫੀ ਜ਼ਿਆਦਾ ਇੰਜੋਏ ਵੀ ਕੀਤਾ ਸ਼ੁਕਰ ਮੇਲਾ ਵੀ ਹੋ ਗਿਆ ਉਮੀਦ ਹੈ ਤੁਹਾਨੂੰ ਵੀਡੀਓ ਅੱਛੀ ਲੱਗੀ ਹੋਵੇਗੀ ਇਹਦੇ ਨਾਲ ਹੀ ਸਾਨੂੰ ਇਜਾਜ਼ਤ ਮਿਲਣੀ ਅਗਲੀ ਵੀਡੀਓ ਵਿੱਚ ਉਦੋਂ ਤੱਕ ਅੱਲਾ ਹਾਫਿਜ਼।